बख्शिश, वड्डी बख्शिश। चोलियां अड के मंगी जी, चोलियां अड के। ए मेरे वाहेगुरु जी, मेरे ते कृपा कर, मेरे ते कृपा कर, कृपा ले हो उबारे। गरीब निवाज, मैनू अपना बना के, मैनू अपना बना के मेरा बेड़ा पार करो। आखो सतनाम वाहेगुरु। अपना बना कर कृपा लियो उबारे, मैनू अपना बना आ कृपा कर। जदों अपना कोई बनता है ना, अपना अपने घर की अजीज तो अजीज चीज भी उनू दे देता है जिहड़ा अपना होंदा है। आखो सतनाम अपना होंदा है, जिहड़ा अपना होंदा है उहदे लई बंदा हर थां ते खड़दा है। ਭਾਵੇਂ ਉਹਦੇ ਲਈ ਕਿੰਨਾ ਵੀ ਔਖਾ ਹੋਣਾ ਪਵੇ, ਜਿਹੜਾ ਆਪਣਾ ਹੁੰਦਾ ਨਾ ਉਹਦੇ ਲਈ ਖੜਦਾ ਹੈ। ਉਹਦੇ ਲਈ ਬੰਦਾ ਔਖਾ ਵੀ ਹੁੰਦਾ ਹੈ। ਕਿਉਂ ਕਹਿੰਦੇ ਮੇਰਾ ਆਪਣਾ ਜੋ ਹੋਇਆ ਸਤਨਾਮ, ਆਪਣਾ ਸਭ ਕੁਝ ਦੇਣ ਲਈ ਤਿਆਰ ਹੋ ਜਾਂਦਾ। ਕਿਉਂ ਮੇਰਾ ਆਪਣਾ ਜੋ ਹੋਇਆ। ਅੱਜ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਹਰ ਤਾਰੋ, ਹਰ ਤਾਰੋ ਕਿਰਪਾ, ਮੇਰੇ ਤੇ ਕਿਰਪਾ। ਅੱਜ ਆਹੀ ਮੰਗੀਏ, ਮੈਨੂੰ ਆਪਣਾ ਫਿਰ ਜਿਹੜੀ ਸਭ ਤੋਂ ਕੀਮਤੀ ਸ਼ੈ ਗੁਰੂ ਨਾਨਕ ਦੀ, ਫਿਰ ਗੁਰੂ ਨਾਨਕ ਨੇ ਉਹ ਸ਼ੈ ਆਪਣੇ ਕੋਲ ਨਹੀਂ ਰੱਖਣੀ, ਫਿਰ ਆਪਣਿਆਂ ਦੀ ਝੋਲੀ 'ਚ ਸ਼ੈ ਪਾ ਦਿੰਦੇ ਨੇ। ਉਹ ਕੀ ਹੈ? ਉਹ ਹੈ ਪਰਮੇਸ਼ਰ ਦਾ ਨਾਮ। ਆਖੋ ਸਤਨਾਮ। ਆਪਣਾ ਨਾਮ ਪਰਮੇਸ਼ਰ ਦਾ ਨਾਮ। ਗੁਰੂ ਨਾਨਕ ਦੇ ਖਜ਼ਾਨੇ 'ਚ ਸਭ ਤੋਂ ਕੀਮਤੀ ਸ਼ੈ ਅਗਰ ਕੋਈ ਹੈ, ਉਹ ਹੈ ਨਾਮ। ਨਾਨਕ ਕੇ ਘਰ ਕੇਵਲ ਨਾਮ, ਕੇਵਲ ਹੈ ਸਭ ਕੁਝ। ਘਰ ਤਾਂ ਤੇਰਾ, ਸਭ ਕੁਝ, ਸਭ ਕੁਝ ਹੈ ਜਿਸ ਦੇ। ਪਰ ਸਾਹਿਬ ਕਹਿੰਦੇ ਜੇ ਕੀਮਤ ਦੀ ਗੱਲ ਕਰਦਾ ਫਿਰ ਕੇਵਲ ਇੱਕ ਨਾਮ ਹੀ ਕੀਮਤ ਵਾਲਾ ਹੈ, ਤੇ ਜਿਹਦੇ ਤੇ ਤਰੁੱਠਦੇ ਨੇ ਬਸ ਆ ਭਗਤੀ ਦੀ ਦਾਤ ਦਿੰਦੇ ਨੇ। ਆਖੋ ਸਤਨਾਮ, ਆ ਬੰਦਗੀ ਦੀ ਦਾਤ ਦਿੰਦੇ ਨੇ, ਆ ਅੰਮ੍ਰਿਤ ਵੇਲੇ ਦੀ ਦਾਤ ਦਿੰਦੇ ਨੇ। ਲੈ ਬੱਚਿਆ ਲੁੱਟ, ਰਜ ਰਜ ਲੁੱਟ। ਆਖੋ ਸਤਨਾਮ, ਖਜ਼ਾਨੇ ਖੋਲ ਦਿੰਦੇ, ਲੈ ਜਿਤਨਾ ਲੁੱਟਣਾ ਹੀ ਲੁੱਟ ਲੁੱਟ, ਭਰ ਖਜ਼ਾਨੇ, ਪਰ ਖਾਤੇ ਪਰ ਹਰ ਧਨ ਕੇ ਪਰ ਲਿਓ। ਫਿਰ ਮਹਾਰਾਜ ਕਹਿੰਦੇ ਜੇ ਭਰ ਲੈ ਫਿਰ ਤੋਟ ਨਾ ਆਵੇ। ਜਪ ਨਿਰੰਕਾਰ, ਮੈਨੂੰ ਆਪਣਾ ਤੇਰੇ ਪਿਆਰ ਦੇ ਵਿੱਚ ਮੈਂ ਗੁਣੂੰਦ ਰਵਾਂ, ਤੁਹਾਡੀਆਂ ਯਾਦਾਂ 'ਚ ਮੈਂ ਗੁਣੂੰਦ ਰਵਾਂ। ਗਰੀਬ ਨਿਵਾਜ, ਤੁਹਾਡੇ ਦਰਸ਼ਨਾਂ ਦੀ ਸਿੱਖ ਬਣੇ। ਆਖੋ ਸਤਨਾਮ, ਤੁਸੀਂ ਮੇਰੇ ਨਾਲ, ਮੈਂ ਤੁਹਾਡੇ। ਮੰਗਦੇ ਬਹੁਤ ਕੁਝ ਹਾਂ, ਬਹੁਤ ਕੁਝ ਮੰਗਦੇ ਹਾਂ, ਜਿਹੜੀ ਮੰਗਣ ਵਾਲੀ ਚੀਜ਼ ਉਹ ਮੰਗਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਉਹ ਦਾਤਾ ਨਾ ਮੰਗੀ ਮੁੜ ਮੁੜ ਤੈਨੂੰ ਮੰਗਣਾ, ਮੁੜ ਮੁੜ ਮੰਗਣਾ। ਇੱਕ ਚੀਜ਼ ਮੰਗਦੇ ਆ ਉਹ ਪੂਰੀ ਹੋਈ, ਦੂਜੀ ਮੰਗ ਉਹ ਪੂਰੀ ਹੋਈ, ਤੀਜੀ ਮੰਗ
ਉਹ ਪੂਰੀ ਹੋਈ ਚੌਥੀ ਮੰਗ, ਉਹ ਪੂਰੀ ਹੋਈ ਪੰਜਵੀ ਮੰਗ, ਖੜਦੇ ਆ। ਭਾਈ ਸਾਹਿਬ ਕਹਿੰਦੇ ਨੇ ਮੈਂ ਨਤੀਜੇ ਤੇ ਆਉਣ ਲੱਗਾ, ਕਹਿੰਦੇ ਦਾਤਾ ਉਹ ਨਾ ਮੰਗੀ, ਨਾ ਮੰਗੀ ਉਹ ਦਾਤਾ ਉਹ ਨਾ ਮੰਗੀ ਹੈ, ਫਿਰ ਮੰਗਣ ਜਾਈ। ਉਹ ਦਾਤ ਕਿਉਂ ਮੰਗਦਾ ਮੁੜ ਮੁੜ ਫਿਰ ਮੰਗੀ ਜਾ? ਉਹ ਦਾਤ ਮੰਗ ਲੈ ਜਿਸ ਦਾਤ ਦੀ ਬਖਸ਼ਿਸ਼ ਸਦਕਾ ਮੰਗਾਂ ਹੀ ਖਤਮ ਹੋ ਜਾਣਾ। ਕੋ ਸਤਨਾਮ ਉਹ ਦਾਤ ਮੰਗੀਏ ਜਿਸ ਦਾਤ ਦੇ ਕਰਕੇ ਮੰਗਾਂ ਹੀ ਖਤਮ ਹੋ ਜਾਣਾ। ਮੰਗੋ ਰਾਮ ਤੇ ਇੱਕ ਦਾਤ। ਹੁਣ ਅੱਗੇ ਪੜ੍ਹੋ, ਕਹਿੰਦੇ ਸਗਲ ਮਨੋਰਥ ਪੂਰਨ ਹੋ ਗਏ। ਕੋਈ ਰਹਿ ਗਈ ਗੱਲ? ਹੁਣ ਕੋਈ ਮੰਗਣ ਦੀ ਨੌਬਤ ਆਈ? ਇੱਕ ਨਾਮ ਮੰਗਿਆ, ਇੱਕ ਬੰਦਗੀ ਮੰਗੀ। ਸਾਹਿਬ ਕਹਿੰਦੇ ਲੈ ਤੈਨੂੰ ਲਿਖ ਕੇ ਗਰੰਟੀ ਦੇਣਾ, ਸਗਲ ਮਨੋਰਥ ਪੂਰਨ ਹੋ ਗਏ। ਸਹਿਜ ਆ ਜਾਏਗਾ, ਟਿਕਾ ਆ ਜਾਏਗਾ, ਖੇੜਾ ਆ ਜਾਏਗਾ, ਸਗਲ ਮਨੋਰਥ ਪੂਰਨ ਹੋਵੇ। ਸਿਮਰੋ ਮਹਾਰਾਜ, ਆਪਣੀ ਕਿੱਲੀ ਨਾਲ, ਆਪਣੀ ਕਿੱਲੀ ਨਾਲ ਬੰਨ ਕੇ ਰੱਖੀ ਆ ਕਿਰਪਾ ਕਰਨੀ ਗਰੀਬ ਨਿਵਾਜ, ਮੈਨੂੰ ਆਪਣਾ ਬਣਾ ਲਿਓ। ਆਖੋ ਸਤਨਾਮ। ਆਪਣਾ ਬਣਾ ਹਮ ਪਾਪੀ ਨਿਰਗੁਣ ਦੀਨ ਤੁਮਾਰੇ, ਭਾਵੇਂ ਪਾਪੀ ਹਾਂ ਭਾਵੇਂ ਕੁਝ ਹਾਂ, ਇਹ ਤਾਂ ਤੇਰਾ ਵਾਲਾ ਹੈ ਤਾਂ ਤੇਰਾ। ਬੱਚਾ ਕਿੱਡਾ ਵੀ ਸ਼ਰਾਰਤੀ ਕਿਉਂ ਨਾ ਹੋਵੇ, ਕਿੱਡੀ ਵੱਡੀ ਸ਼ਰਾਰਤ ਕਿਉਂ ਨਾ ਕੀਤੀ ਹੋਵੇ, ਮਾਂ ਝਿੜਕ ਲੈਂਦੀ ਹੈ, ਦੋ ਚਾਰ ਚਪੇੜਾ ਵੀ ਮਾਰ ਲੈਂਦੀ ਹੈ, ਮੁੜ ਗਲਵਕੜੀ ਨਾਲ ਵੀ ਤਾਂ ਮਾਂ ਹੀ ਲਾਉਂਦੀ ਹੈ। ਸਤਨਾਮ। ਆਪਣੇ ਤੋਂ ਪਰੇ ਤਾਂ ਨਹੀਂ ਕਰਦੇ, ਮਾਰ ਜ਼ਰੂਰ ਦੇਗੀ, ਦੋ ਚਪੇੜਾ ਜ਼ਰੂਰ ਮਾਰ ਦੇਗੀ, ਝਿੜਕ ਮਾਰ ਦੇਗੀ, ਪਰ ਮੋੜ ਫਿਰ ਗਲਵਕੜੀ ਨਾਲ ਵੀ ਤਾਂ ਮਾਈ ਲਾਂਦੀ ਹੈ। ਸੁੱਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਰਾਮਈਆ, ਹਾਂ ਬਾਰਕ ਤੇਰਾ ਕਾਹੇ ਦਾ ਖੰਡ ਸੌਗਣ ਮੇਰਾ। ਫਿਰ ਇੱਕ ਥਾਂ ਤੇ ਕਹਿੰਦੇ ਜੈਸਾ ਬਾਰਕ ਭਾਏ ਸੁਭਾਈ ਲੱਖ ਅਪਰਾਧ ਕਮਾ। ਗੱਲ ਇੱਕ ਦੋ ਦੀ ਚਾਰ ਦੀ ਹਜ਼ਾਰਾਂ ਦੀ ਕੀਤੀ ਨੀ, ਲੱਖ ਅਪਰਾਧ ਕਮਾਵੇ। ਕਹਿੰਦੇ ਕਰ ਉਪਦੇਸ਼ ਝਿੜਕੇ ਬੋ ਭਾਤੀ, ਝਿੜਕਦੀ ਹੈ ਉਪਦੇਸ਼ ਵੀ ਦਿੰਦੀ ਹੈ ਮਾਂ, ਕਿਤੇ ਕਿਤੇ ਹੱਥ ਵੀ ਚੱਕਦੀ ਹੈ। ਕਰ ਉਪਦੇਸ਼ ਝਿੜਕੇ ਬੋ ਭਾਤੀ, ਕਹਿੰਦੇ ਬੋਰ ਮਾਂ ਬਾਪ ਝਿੜਕ ਵੀ ਦੇਣਗੇ, ਚਪੇੜ ਵੀ ਲਾ ਦੇਣਗੇ, ਪਰ ਮੁੜ ਕੇ ਫਿਰ ਗਲਵਕੜੀ ਨਾਲ ਵੀ ਤਾਂ ਮਾਂ ਬਾਪ ਹੀ ਲਾਉਂਦੇ ਨੇ। ਆਖੋ ਸਤਨਾਮ। ਬਹੁੜ ਪਿਤਾ ਪਿਛਲੇ ਔਗੁਣ ਬਖਸ਼ ਲਏ ਪ੍ਰਭ ਆਗੇ, ਬੇਨਤੀਆਂ ਲਾਈਏ ਗਰੀਬ ਨਿਵਾਜ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ, ਨਿਤਨੇਮ ਦੀ ਪ੍ਰੀਤ ਬਖਸ਼ੋ, ਸਿਮਰਨ ਦੀ ਪ੍ਰੀਤ ਬਖਸ਼ੋ, ਨਾਮ ਦੀ ਪ੍ਰੀਤ ਬਖਸ਼ੋ, ਅੰਮ੍ਰਿਤ ਵੇਲੇ ਦੀ ਪ੍ਰੀਤ ਬਖਸ਼ੋ। ਸੱਚੇ ਪਾਤਸ਼ਾਹ ਨਾਮ ਜਪਾਂ ਤੇ ਸ਼ੌਂਕ ਨਾਲ ਜਪਾਂ, ਬੰਦਗੀ ਕਰਾਂ ਤੇ ਸ਼ੌਂਕ ਨਾਲ ਕਰਾਂ, ਤੇਰੀ ਇਬਾਦਤ 'ਚ ਬੈਠਾ ਤੇ ਸ਼ੌਂਕ ਨਾਲ ਬੈਠਾ, ਰੱਜ ਰੱਜ ਤੇਰਾ ਨਾਮ ਜਪਾਂ। ਆ ਪੰਕਤੀ ਆਈ ਸੀ, ਰਾਮ ਰਸ ਪੀਆ ਰੇ ਜੈ ਰਸ ਵਿਸਰ ਗਏ ਰਸ। ਜੇ ਰਾਮ ਰਸ ਦਾ ਸਵਾਦ ਆਇਆ, ਜੇ ਵਾਹਿਗੁਰੂ ਨਾਮ ਦਾ ਸਵਾਦ ਆਇਆ, ਫਿਰ ਹੋਰ ਕੋਈ ਚੀਜ਼ ਸਵਾਦ ਲੱਗੇਗੀ ਨਹੀਂ। ਆਖੋ ਸਤਨਾਮ। ਲੱਗੇਗੀ
बाबा फरीद जी की कहते कहते फरीदा शक्कर खंड निवात गुड़ माखियो मांजा दुध सब वस्तु मिठियां ये सारिया चीजा मिठिया फरीदा शक्कर खंड निवात गुड़ माखियो मांजा दुध ये सारिया चीजा मिठिया सबो वस्तु मिठिया पर कहते मैं निरना कड़ के वेख लिया रब ना पूजन दुध आखो सतना रब दे नाम की बराबरी नहीं कर सकती है मिठिया चीजें रब का नाम मिठो ही मिठा रस आ गया ना जिस दिन बाबा फरीद जी ने भगती बेशक शक्कर खातर की मिठे खातर की पर जो नाम का रस आया जो नाम की मिठास चखी तो बाबा फरीद जी अखां खुल गई है नाम एडा मिठा एडा मिठा फिर कह देता बाबा फरीद जी ने खोल के फरीदा शक्कर खंड निवात गुड़ माखियो मांजा दुध सब वस्तु मिठिया रब न पूजण दुध रब दे नाम दे नेड़े तेड़े भी मिठिया चीजा ने बस आ अरदास करिए तेरे नाम मिठा लग जाए हे मेरे वाहिगुरु मेरे ते कृपा करो हे मेरे वाहिगुरु मेरे ते दया करो मंगिए अमृत वेले दा समा है मंगिए खबरे अज गुरु नानक मेर दे खाते खोल देना को सतना वाहिगुरु बख्शिश दे खाते खोल दे इस चीज का माण ना आ जाए महाराज ने सच्चाई है सास इस चीज का माण ना आवे कहना पेगा महाराज ने कृपा की हुई है आपको सतना पर मंगी चली मंगी चली जड़ा रोज अमृत वेले जागदा पे रोज मेरे वर्गा कदे उठ गया कदे सो गया कदे उठ गया कदे सो गया ਤੁਹਾਡੇ ਵਿੱਚੋਂ ਬੜੀਆਂ ਐਸੀਆਂ ਰੰਗ ਰਤਲੀਆਂ ਸਾਧ ਸੰਗਤ ਕੋਈ ਕਹਿੰਦਾ ਜੀ ਦੋ ਸਾਲ ਤੋਂ ਡੇਢ ਸਾਲ ਤੋਂ ਸਵਾ ਸਾਲ ਤੋਂ ਇੱਕ ਨਾਗਾ ਵੀ ਨਹੀਂ ਪਿਆ ਕੋ ਸਤਨਾਮ ਕਮਾਲ ਇਹ ਵੱਡੀ ਕਿਰਪਾ ਹੈ ਇਹ ਵੱਡੀ ਨਜ਼ਰ ਹੈ ਜਿਹਨੂੰ ਅੰਮ੍ਰਿਤ ਵੇਲਾ ਮਿਲ ਜਾਵੇ ਬੰਦਗੀ ਮਿਲ ਜਾਵੇ ਅਰਦਾਸਾਂ ਕਰੀਏ ਸ਼ੌਕ ਰੱਖੀਏ ਸਾਧ ਸੰਗਤ ਝੋਲੀਆਂ ਅੱਡੀਏ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਭਗਤੀ ਦੇ ਅੰਮ੍ਰਿਤ ਵੇਲੇ ਦੀ ਬੰਦਗੀ ਦੇ ਗੁਰ ਨਾਨਕ ਕਿਰਪਾ ਕਰਨ ਜਿਹੜੇ ਉੱਠਦੇ ਪਏ ਨੇ ਜਦੋਂ ਅੰਮ੍ਰਿਤ ਵੇਲਾ ਕਰਕੇ ਉੱਠੋ ਤਾਂ ਤੇ ਗੁਰੂ ਨਾਨਕ ਦੇ ਚਰਨਾਂ 'ਚ ਸ਼ੁਕਰਾਨੇ 'ਚ ਸੀਸ ਨਿਵਾਇਆ ਸ਼ੁਕਰਾਨਾ ਗਰੀਬ ਰਿਵਾਜ ਸ਼ੁਕਰ ਸ਼ੁਕਰ ਹੈ ਜਿਵੇਂ ਅੱਜ ਜੋੜਿਆ ਕੱਲ੍ਹ ਫਿਰ ਜੋੜੀ ਆਖੋ ਸਤਿ ਅਰਦਾਸਾਂ ਕਰਿਆ ਕਰੀਏ।